प्यारे दोस्तों, काफी अरसे दा अनुभव ते बाबे नानक दा मेरे लहू च बहिंदा फलसफा, पंजाब मॉडल दा तेरा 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 तोलन वाला आधार, फाइट फॉर द पोरेस्ट ऑफ द पोअर हू आर द मोस्ट इग्नोर्ड एंड द राइट्स दे डिजर्व, उन्हां दे अधिकार जिहड़े वो डिजर्व करते हैं। अज का मुद्दा उन्होंने टच करता है और कतार दे विच अखीर दे विच खड़े बंदे दी गल करदा। मैं सोचना कि पंजाब मॉडल का कोई भी नीतिबद्ध योजनाबद्ध तरीका जिहड़ा हैगा वह गरीब तो गरीब नूं किदां इन्फ्लुएंस करता, उहदी जिंदगी नूं किस तरीके दे नाल तब्दील करता है। मैं खेत मजदूरां दी गल कीती, मैं कंस्ट्रक्शन पल्लेदार मजदूर कल 60 to 70 हज़ार मोगे दे विच मिनिमम, क्योंकि नाल नॉर्मली कुर्सियां ते बंदे हो जे सी, ठीक है जी। उन्हां दी फरियाद जिहड़ी है बड़ी देर दी, उन्हां दी जिहड़ी मंग है, उन्हां दी जिहड़ी डिमांड है, मैं उन्हां दीआं गल्लां सुणियां। उन्हां दीआं गल्लां सुण के मैं इस नतीजे ते पहुंचिया कि साडा जिहड़ा अध्ययन है पंजाब मॉडल दा, उहदा वन ऑफ द फोरमोस्ट पॉइंट्स, वन ऑफ द बिगेस्ट पॉइंट्स, एंड आई विल डू इट विद रैशनल रीजनिंग दे नाल करांगा, द पंजाब मॉडल विल लॉन्च अर्बन एम्प्लॉयमेंट गारंटी मिशन। आई रिपीट, द पंजाब मॉडल विल लॉन्च अर्बन एम्प्लॉयमेंट गारंटी मिशन, राइट टू एम्प्लॉयमेंट फॉर अर्बन लेबर, जिहड़ी शहरां दे विच वसदी अर्बन लेबर है उहदा राइट टू एम्प्लॉयमेंट, दे समथिंग लाइक मनरेगा इन द अर्बन एरियाज। रेडिकल, रेवोल्यूशनरी, इंप्लॉयमेंट गारंटी ईवन टू द अनस्किल्ड लेबर इन अर्बन एरियाज, जिहड़ी अनस्किल्ड लेबर है उहनूं भी इंप्लॉयमेंट गारंटी। इहदा रैशनल की है, इह क्यों इन्नी इंपॉर्टेंट है? इहदा रैशनल है कि जिहड़ी अर्बन पॉवर्टी है वो पंजाब दे विच रूरल पॉवर्टी नाल डबल है। तुसीं इस गल नूं समझो कि इह जिहड़ा अनुभव इन्ने सालां दा है, इह क्यों इस गल दी अहमियत दे उत्ते जांदा है? क्योंकि अर्बन पॉवर्टी रूरल पॉवर्टी नाल डबल है पंजाब, इट इज डबल दैट, एंड वी डू नॉट हैव इंप्लॉयमेंट गारंटी ओवर हियर। जड़ी रूरल मनरेगा भी है, क्योंकि मनरेगा है ही रूरल, उहदे वर्क्स ने कुछ पंजाब दे विच वो पूरी तरह अमली जामे च नहीं लिया गए। खास तौर पर जिहड़ा सब तो वड्डी अहमियत है, क्योंकि डिमांड ड्रिवन है और पंजाब सरकार की पंजी नहीं लगती और सारा कुछ बाहरों आता है, इट इज ऑल डिमांड ड्रिवन। जिन्ना तुसी इंप्लॉयमेंट कर दोगे, जिन्ने यूजर चार्जेस भेजी जाओगे, एकड़ तो थले कोई किसान या खेत मजदूर जदों खेत च जांदा है उन्हूं तुसी सम्मान भत्ते के तौर के उत्ते मनरेगा देनी, यह नहीं होया ना मात्र, इहदी कोई लिमिट नहीं। ਤੁਸੀਂ 2.5 ਏਕੜ ਵਾਲਾ ਕੋਈ ਖੇਤ ਮਜ਼ਦੂਰ ਕੋਈ ਵੀ ਕੰਮ ਕਿਸੇ ਕਿਸਮ ਦਾ ਵੀ ਖੇਤ ਦੇ ਵਿੱਚ ਕਰਵਾ ਕੇ ਉਹਨੂੰ 300 ਰੁਪਏ ਦੇ ਸਕਦੇ। ਇਹਦੇ ਫਰਕ ਵੀ ਬੜਾ ਹੈ, ਜਿਵੇਂ ਪੰਜਾਬ ਦੇ ਵਿੱਚ ਅੱਜ ਵੀ 260 to 280 ਮਨਰੇਗਾ ਦੀ ਉਹ ਹੈ ਤੇ ਹਰਿਆਣੇ ਦੇ ਵਿੱਚ ਕਰੀਬ ਕਰੀਬ 315 ਹੋ ਚੁੱਕੀ ਹੈ। ਇਹ ਵਧਾਈ ਵੀ ਨਹੀਂ ਗਈ, ਉਹਦੇ 'ਚ ਸਭ ਤੋਂ ਕੀ ਕੀ ਚੀਜ਼ ਹੈ ਜਿਹੜੀ ਕਿ ਅਣਗੌਲੀ ਗਈ ਹੈ? ਮੈਂ ਅੱਜ ਸਵੇਰੇ मदनपुरा चौंक गया,
ਤੇ ਮੈਂ ਮਦਨਪੁਰਾ ਚੌਂਕ ਵੀ ਗਿਆ ਪੱਲੇਦਾਰ ਮਜ਼ਦੂਰਾਂ ਦੇ ਕੋਲ ਵੀ ਕੱਲ 50-60 ਹਜ਼ਾਰ ਨਾਲ ਇੰਟਰੈਕਟ ਕੀਤਾ ਤੇ ਮੈਂ ਮੰਡੀਆਂ 'ਚ ਵੀ ਫਿਰਦਾ ਦਾਣਾ ਮੰਡੀ 'ਚ ਵੀ ਗਿਆ ਤੇ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਤੇ ਮੈਂ ਆਮ ਜਾਂਦਾ ਤੇ ਮੈਂ ਜਦੋਂ ਉੱਥੇ ਪੁੱਛਦਾ ਵੀ ਭਾਈ ਤੁਹਾਡੇ ਕਿੰਨੇ ਅੱਗ ਦੀ ਰਜਿਸਟ੍ਰੇਸ਼ਨ ਹੋਈ ਹੈ ਪਿਛਲੇ 25 ਸਾਲਾਂ ਤੋਂ ਅਸੀਂ 1% ਅਮੀਰਾਂ ਨੂੰ ਕਿੰਨਾ ਮੁਨਾਫਾ ਦਿੱਤਾ ਕਿੰਨਾ ਉਹਨਾਂ ਰੇਤਾ ਖਾਧਾ ਕਿੰਨਾ ਉਹਨਾਂ ਦਾਰੂ ਪੀਤੀ ਕਿੰਨਾ ਲੰਘਾ ਗਏ ਉਸੇ ਦਾ ਜ਼ਿਕਰ ਕਰਦੇ ਆ ਕਦੇ ਕਿਸੇ ਮਜ਼ਦੂਰ ਦਾ ਜ਼ਿਕਰ ਕੀਤਾ ਕਿ ਸਰਕਾਰ ਨੇ ਗੱਲ ਕੀਤੀ ਹੈ ਕਿਹਨੇ ਕਿਹਾ ਕਿ ਕਿੰਨੇ ਪਰਸੈਂਟ ਲੋਕ ਨੇ ਕਿੰਨੇ ਕੁ ਖੇਤ ਮਜ਼ਦੂਰ ਹੋਣੇ ਪੰਜਾਬ ਚ ਇਨਫੋਰਮਲ ਇਕਨੋਮੀ ਦੇ ਵਿੱਚ ਕਿੰਨੇ ਕੁ ਕੰਸਟਰਕਸ਼ਨ ਵਰਕਰ ਹੋਣੇ ਕੰਸਟਰਕਸ਼ਨ ਮਜ਼ਦੂਰ ਕਿੰਨੇ ਕੁ ਪੱਲੇਦਾਰ ਹੋਣੇ ਸੋਚਿਆ ਅੱਜ ਸਵੇਰੇ ਮਦਨਪੁਰਾ ਚੌਂਕ ਔਰ ਉਹੀ ਹੈ ਸਟੈਟਿਕ ਹੈ ਸਟੈਟਿਕ ਚਾਹੇ ਉਹ ਮਦਨਪੁਰਾ ਚੌਂਕ ਹੈ ਚਾਹੇ ਉਹ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਹੈ ਚਾਹੇ ਦਾਣਾ ਮੰਡੀ ਹੈ ਲੁਧਿਆਣੇ ਦੀ ਚਾਹੇ ਕੋਈ ਹੋਰ ਥਾਂ ਹੈ 1% ਰਜਿਸਟ੍ਰੇਸ਼ਨ ਨਹੀਂ ਹੋਈ ਸੋਚ ਕੇ ਦੇਖੋ ਅੱਜ ਕਰੀਬ ਕਰੀਬ 150 ਬੰਦਿਆਂ 'ਚ ਖੜਾ ਸੀ ਮੈਂ ਪੁੱਛਿਆ ਭਾਈ ਕਿੰਨੇ ਕੁ ਬੰਦੇ ਰਜਿਸਟਰ ਨੇ ਇੱਕ ਹੱਥ ਖੜਾ ਹੋਇਆ ਕਰੀਬ 200-300 ਬੰਦੇ ਖੜੇ ਮੈਂ ਸਾਰਿਆਂ ਨੂੰ ਮਿਲਿਆ ਤੂੰ ਰਜਿਸਟਰ ਨਾ ਜੀ ਉਹ ਭਾਈ ਲੇਬਰ ਕਾਰਡ ਕਿੰਨੇ ਕੋਲ ਕਹਿੰਦਾ ਸਾਡੇ ਤੋਂ ਤਾਂ ਪੈਸੇ ਮੰਗਦੇ ਔਨ ਰਿਕਾਰਡ ਹੈ ਔਨ ਰਿਕਾਰਡ ਮੈਂ ਵੀਡੀਓ ਪਾਈ ਹੋਈ ਦੇਖ ਲਿਓ ਇਟ ਇਜ਼ ਲਾਈਫ ਦੇਰ ਇਜ਼ ਨਥਿੰਗ ਕੰਕੋਕਟਡ ਇਨ ਇਟ ਠੀਕ ਹੈ ਜੀ ਯੂ ਕਾਂਟ ਗਿਵ ਗਵਰਨਮੈਂਟ ਬੈਨੀਫਿਟਸ and scheme benefits if you don't know who the recipe is kaun banda recipient is recipient kaun hai tonu is gal da ilm hi hai ni je tonu eh nahi pata gareeb kaun hai tu bhala kive karoge bhai can you survey hi nahi hoya haji tak bhai sarkar construction cess collect kar di tu dekhya hona ਕਿ ਸਰਕਾਰ ਉਹਦਾ ਪਰਪਜ਼ ਹੀ ਹੈ ਕਿ ਉਹ ਕੰਸਟਰਕਸ਼ਨ ਸੈਸ ਜਿਹੜਾ ਹੈ ਕੰਸਟਰਕਸ਼ਨ ਵਰਕਰ ਨੂੰ ਦੇਣਾ ਦੇਖੋ ਕਿੰਨੇ ਕੁ ਨੂੰ ਦਿੱਤਾ ਕਿਉਂ ਕਿਉਂਕਿ ਉਹਨਾਂ ਦੀ ਰਜਿਸਟ੍ਰੇਸ਼ਨ ਹੀ ਹੈ ਨਹੀਂ ਜਿਹੜਾ ਸੈਂਟਰਲ ਗਵਰਨਮੈਂਟ ਦਾ ਵੀ ਫਿਗਰ ਹੈ ਜਿਹੜੇ ਜਿਹੜੇ ਉਹਨਾਂ ਦੇ ਇੰਚਾਰਜ ਨੇ ਵੈਲਫੇਅਰ ਸਕੀਮਸ ਨੇ ਉਹ ਕਹਿੰਦੇ ਨੇ 20% ਨਹੀਂ ਹੋਏ ਤੇ ਜੇ ਤੁਸੀਂ ਉਹਨਾਂ ਨੂੰ ਰਜਿਸਟਰ ਹੀ ਨਹੀਂ ਕੀਤਾ ਬੜਾ ਸੌਖਾ ਹੈ ਕਹਿਣਾ ਕਰੀਏ ਇਸ ਤਾਂ ਦਿੰਦੇ ਜੀ ਕਿਉਂ ਬਈ ਮੈਨੂੰ ਇਹ ਦੱਸੋ ਪ੍ਰਾਇਓਰਟੀ ਇਹ ਗਰੀਬ ਹੈ ਕਿ ਕੋਈ ਹੋਰ ਹੈ ਜਿਹਨੂੰ ਤੁਸੀਂ ਦੈੜ ਦੈੜ ਨੌਕਰੀ ਦਿੰਦੇ ਹੋ ਜਿਹਨੂੰ ਤੁਸੀਂ ਖਟਾਕ ਦਿੰਦੇ ਕਹਿੰਦੇ ਹੋ ਆਹ ਦੇਤਾ ਜੀ ਇਹਨੂੰ ਆਹ ਦੇਤਾ ਜੀ ਇਹਨੂੰ ਆਹ ਦੇਤਾ ਜੀ ਜਾਂ ਪੰਜਾਬ ਦੇ 100 ਪਰਿਵਾਰ ਨੇ ਜਿਹੜੇ ਸਾਲ ਦਾ 30-40 ਹਜ਼ਾਰ ਕਰੋੜ ਖਾਂਦੇ ਫਿਰ ਡਕਾਰ ਵੀ ਨਹੀਂ ਮਾਰਦੇ ਕੌਣ ਹੈ ਵੀ ਪ੍ਰਾਇਰਟੀ ਪੰਜਾਬ ਮਾਡਲ ਬਾਬੇ ਨਾਨਕ ਦੇ ਫਲਸਫੇ ਦੇ ਵਿੱਚ ਇਹਨਾਂ ਲੋਕਾਂ ਨੂੰ ਪ੍ਰਾਇਰਟੀ ਦੇਗਾ ਇਹਨਾਂ ਨੂੰ ਪਹਿਲ ਦੇਗਾ ਇਹ ਜਿਹੜੀ ਡੇਲੀ ਵੇਜਰ ਦੀ ਰਜਿਸਟ੍ਰੇਸ਼ਨ ਹੈ ਇਹ ਇਨਫਲੇਸ਼ਨ ਦੇ ਨਾਲ ਕਨੈਕਟਡ ਭਾਈ ਤੁਸੀਂ ਅਗਰ ਪਿਛਲੇ 6 ਮਹੀਨੇ ਸਾਲ ਹੀ ਦੇਖੋ ਗੈਸ ਦਾ ਸਿਲੰਡਰ ਡਬਲ ਹੋ ਗਿਆ ਜੀ ਮੈਂ ਪੁੱਛਿਆ ਜੀ ਕਿੰਨਿਆਂ ਨੂੰ ਮੈਂ ਕਿਹਾ ਯਾਰ ਤੁਸੀਂ ਗੈਸ ਦਾ ਸਿਲੰਡਰ ਫੂਕ ਦਿਓ ਕਿ ਲੱਕੜਾਂ ਨਾਲ ਜਲਾਉਂਦੇ ਹੋ ਕਹਿੰਦੇ ਜੀ ਅਸੀਂ ਗੈਸ ਦਾ ਸਿਲੰਡਰ ਚਲਾਉਂਦੇ ਮੈਂ ਕਿੰਨੇ ਰਹਿ ਰਹੇ ਹੋ ਕਹਿੰਦਾ ਜੀ ਇੱਕ ਕਮਰੇ 'ਚ 7-7 ਰਹਿੰਦੇ ਆ ਕੋਈ ਕਹਿੰਦਾ ਜੀ ਇੱਕ ਕਮਰੇ 'ਚ ਅਸੀਂ 5-5 ਰਹਿੰਦੇ ਆ ਹਾਂਜੀ ਗੈਸ ਦਾ ਸਿਲੰਡਰ ਹੋ ਗਿਆ ਜੀ ਡਬਲ ਓਕੇ ਪੈਟਰੋਲ ਡੀਜ਼ਲ ਡਬਲ ਤੇਲ ਰੋਟੀ ਖਾਣ ਵਾਲਾ ਡਬਲ ਦਾਲ ਡਿਉੜੀ 2.5 ਤੇ ਮੈਨੂੰ ਦੱਸੋ ਕਿੰਨਿਆਂ ਕੁ ਦੀ ਦਿਹਾੜੀ ਦੇ ਵਿੱਚ 5 ਰੁਪਏ ਦਾ ਵੀ ਫਰਕ ਪਿਆ ਜਦੋਂ ਇਹ ਕੀਮਤਾਂ ਡਬਲ ਹੁੰਦੀਆਂ ਨੇ ਇਨਫਲੇਸ਼ਨ ਦਾ ਫਰਕ ਨਵਜੋਤ ਸਿੱਧੂ ਨੂੰ ਨਹੀਂ ਪੈਂਦਾ ਤੁਸੀਂ ਵੀ ਉਹਨਾਂ
एक परसेंट ही आने हो तुम भी जो टैंक फुल कराने थोनू भी फर्क नहीं पैदा। लेकिन जड़ा बंदा रोज दिहाड़ी का टमाटर प्याज लैन जाता है 250-300 कमा के 250-300 की वैल्यू 100 रह जाती है। जी 250 च मिलती थी चीज वह 1000 च मिलती है। कहने सोचे कहने तूल दिता है। हैज एनी बड़ी थॉट के पलेदार किन्ने बॉन्डेड लेबर ने जिन्हें बॉन्ड बॉन्ड कर दिता जाता 30-30 साल ही उन्होंने पता ही नहीं लगता 30-40 साल असं पैसे कहते दे जाने कहते कटाई जाने। मैं थोनों एग्जाम्पल दिना एक छोटा जहा आई विल गिव यू अ स्मॉल एग्जाम्पल। गिदड़ बहे एक पलेदार एक कट्टा चुकने 350 लेंदे ते उतो किन्नी दूर है मुक्तसर उथे 125 लेंदे। सो इज देयर एनी रैशनल इन इट? भाई दिहाड़ी ते एक कर दियो जे वो कम एक कर रहा है उस तरह चुक रहा है उस तरह ले जा रहा है ते एक नू 125 मिल रहे ते दूजे नू 350 मिल रहे क्यों? पंजाब मॉडल कहना है वी विल फिक्स द प्राइस ऑफ द वेज। फिर आती है रेगुलेशन ऑफ वर्किंग आवर्स। भाई बाबू आते हैं तौ टप्पे एनकून ला के काली कॉलर जे खड़े करके आते हैं घंटा लेट आते हैं तो घंटा पहला चले जाते चार छुट्टी हो गया है जी छुट्टी है। तो दसो भाई किसी ने रेगुलेट किए ना जो वर्क आवर किसी लीडर ने अज तक ये गल की है? यह पंजाब मॉडल है क्योंकि यही सरबत का भला जे सरबत का भला 70% पंजाबियों नहीं चक सकता तो फिर कि किनू चकू है जी। 8 घंटे तो बाद कोई काम नहीं होना चाहिए इन्हों का। मैं देखिया 20-20 घंटे काम कराते पैसे दें 2 घंटे के नहीं कई तो देंदे ही नहीं कई मिलता ही नहीं। सोशल सिक्योरिटी ऑफ लेबर जनाब ये सब तो वड्डा पॉइंट है। मैं बीमार हो गया जी चलो मैं MLA हाँ तुम बीमार हो गए जी 4 दिन तनखा तो नहीं कटती दसो ना कटती है नहीं कटती। 1 दिन मैं बीमार हो गया मैं छुट्टी लीव लेते उन्नी छुट्टी लीव नहीं नहीं कटती। भाई जब वो बीमार होंगे कोई पुछता है तो मैनू तुम दसो कौन पुछता है? इत्थे जिहड़ी लेबर चौंक दे विच मैं बंदियां नू मिलिया कहिंदे सिद्धू साहब 2 दिनां दी तां वैसे ही छुट्टी हुंदी है ते 6 दिनां दे विच असी दिहाड़ी सानू 2 दिनां दी मिलदी है 2 दिन वेहले हुंदे आ 3 दिन सो दी अर्बन इंप्लॉयमेंट गारंटी मिशन इज दी यूनीक USP ऑफ दी पंजाब मॉडल। जिथे गुरबत डबल है और गारंटी कोई है नहीं। अगला पॉइंट 60% पॉपुलेशन साहब जिहड़ी कांग्रेस की लियांदी हुई PDS है ਉਹਦੇ ਅੰਡਰ ਆਉਂਦੀ ਹੈ। ਮਤਲਬ ਤੁਸੀਂ 70 ਕਰੋੜ ਗਰੀਬਾਂ ਨੂੰ ਅਸੀਂ ਆਟਾ ਦਾਲ ਦਿੰਦੇ ਹਾਂ ਨਹੀਂ 70 ਕਰੋੜ ਮਤਲਬ ਇੱਕ ਜੇ ਤੁਸੀਂ ਦੇਸ਼ ਦੀ ਗੱਲ ਕਰੋਗੇ ਤੇ 67% ਇਜ਼ 70 ਕਰੋੜ ਜੀਵਾਂ ਦਾ ਮੈਨੂੰ ਪਤਾ ਠੀਕ ਹੈ ਜੀ। ਉਹ 70 ਕਰੋੜ ਲੋਕਾਂ ਨੂੰ ਅਸੀਂ ਦਿੰਦੇ ਹਾਂ। ਹੁਣ ਮੈਨੂੰ ਤੁਸੀਂ ਦੱਸੋ ਕਿ ਮਜ਼ਦੂਰ ਦੇ ਨਾਲੋਂ ਕੌਣ ਵੱਧ ਡਿਜ਼ਰਵ ਕਰਦਾ दसो ना कौन एक पलेदार मजदूर या एक नॉर्मल जिहड़ा 2 दिन दिहाड़ी मिलती है जिन्हों 300 रुपये 250 लेंदा है इनफ्लेशन का उन्हों कुछ नहीं मिलता
ਉਹਦੇ ਨਾਲੋਂ ਵੱਧ ਕੋਈ ਡਿਜ਼ਰਵ ਕਰਦਾ ਤੇ ਇੱਕ ਸਰਵੇ ਕਰੋ ਜੋ ਇੱਕ ਸਰਵੇ ਕਰੋ ਕਿ ਕਿੰਨਿਆਂ ਕੋਲ ਬੀਪੀਐਲ ਕਾਰਡ ਜਾ ਕੇ ਦੇਖੋ ਕਿਤੇ ਪੁੱਛੋ ਪੰਜਾਬ ਮਾਡਲ ਕਹਿੰਦਾ ਹਰੇਕ ਮਜ਼ਦੂਰ ਨੂੰ ਬੀਪੀਐਲ ਕਾਰਡ ਦਿੱਤਾ ਜਾਏ ਹਰੇਕ ਮਜ਼ਦੂਰ ਜਿਹੜਾ ਦਿਹਾੜੀ ਕਰ ਹੀ ਵਿਲ ਗੈਟ ਅ ਬੀਪੀਐਲ ਕਾਰਡ ਐਂਡ ਪਲੀਜ਼ confirm what I'm saying. Go to Labour Chowk and ask how many have BPL cards. The Punjab model will honor merit. And that's the most important thing. ਇਹ ਉਹ ਚੀਜ਼ਾਂ ਨੇ ਜਿਹੜੀਆਂ ਮੈਂ ਸਮਝਦਾ ਕਿ ਸਰਕਾਰਾਂ ਦੀ ਪਹਿਲ ਹੋਣੀ ਚਾਹੀਦੀ ਹੈ ਸਰਕਾਰਾਂ ਦੇ ਲਈ ਪ੍ਰਾਇੋਰਟੀ ਹੋਣੀ ਚਾਹੀਦੀ ਹੈ ਔਰ ਲਿਸਟ ਦੇ ਵਿੱਚ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ ਦੀਸ ਆਰ ਗਲਿੰਪਸਿਸ ਆਫ ਦ ਪੰਜਾਬ ਮਾਡਲ ਐਂਡ ਹਾਊ ਵੀ ਵਿਲ ਚੇਂਜ ਲਾਈਵਸ ਆਫ ਦ ਪੂਅਰੈਸਟ ਆਫ ਦ ਪੂਅਰ ਇਹ ਕੋਈ ਖੈਰਾਤ ਨਹੀਂ ਹੈ ਇਟ ਇਜ਼ ਵੈਰੀ ਲੈਸ ਦੈਨ ਵਾਟ ਦੇ ਡਿਜ਼ਰਵ ਐਂਡ ਦੇਅਰਫੋਰ ਮੈਨੂੰ ਤੁਹਾਨੂੰ ਸਪੈਸ਼ਲ ਰਿਕੁਐਸਟ ਕਰਨੀ ਪੈ ਰਹੀ ਹੈ ਕਿ ਇਹਨੂੰ ਸਭ ਤੋਂ ਵੱਡੀ ਅਹਿਮੀਅਤ ਦੇਣੀ ਚਾਹੀਦੀ ਮੈਂ ਕਿਸੇ ਦਾ ਬੁਰਾ ਨਹੀਂ ਮੰਗਦਾ ਮੈਂ ਕਿਤੇ ਨਹੀਂ ਕਿਹਾ ਵੀ ਇਹਨੂੰ ਪੋਲਿਸ਼ ਕਰ ਦਿਓ ਇਹਨੂੰ ਕੱਟ ਦਿਓ ਇਹਨੂੰ ਮਾਰ ਦਿਓ ਇਹਨੂੰ ਇਹ ਕਰ ਦਿਓ ਕੋਈ ਮੇਰੀ ਗੱਲ ਡਿਸਟੋਰਟ ਨਹੀਂ ਹੋਣੀ ਕਿਉਂਕਿ ਠਾ ਜਿੱਦਾਂ ਤੁਸੀਂ ਚਲਾ ਦੇਣੀ ਉੱਦਾਂ ਹੀ ਮੈਂ ਲਾਈਫ ਚਲਾ ਦੇਣੀ ਸਮਝ ਲਓ ਮੇਰੀ ਗੱਲ ਇਹ ਮੇਰੇ ਹਿਸਾਬ ਦੇ ਨਾਲ ਕੰਸਟੀਟਿਊਸ਼ਨ ਦੀ ਸਪਿਰਿਟ ਨੂੰ ਆਨਰ ਕਰਨ ਦਾ ਤਰੀਕਾ ਮੈਂ ਐਂਡ ਕਰ ਰਿਹਾ ਜਿਹੜੇ ਸਾਡੇ ਫੋਰ ਫਾਦਰ ਸੀ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਜਿਹੜੀ ਪਾਵਰ ਆਫ ਦ ਪੀਪਲ ਮਸਟ ਰਿਟਰਨ ਟੂ ਦ ਪੀਪਲ ਤੇ ਫਿਰ ਅਸੀਂ ਕਿਹੜੀ ਪਾਵਰ ਇਸ ਗਰੀਬ ਨੂੰ ਪਹੁੰਚਾਈ ਹੈ ਅਸੀਂ ਕਿਹੜੀ ਚੀਜ਼ ਸੁਨਿਸ਼ਚਿਤ ਕੀਤੀ ਹੈ ਉਹਨੂੰ ਜਿਹੜਾ ਉਹ ਕਹਿ ਸਕੇ ਯਾਰ ਆਹ ਮੇਰੇ ਕੋਲ ਆ ਗਰੰਟੀ ਹੈਗੀ ਮੈਂ ਰੋਟੀ ਖਾ ਲਵਾਂ This is the minimum that a government can do. And this is my endeavor to start from the poorest of the poor. Kisan aur mazdoor de agar masle hal hunde hai. Aur ech khet mazdoor bhi honda saab. Te mainu lagda hai ke us to baad Punjab de masle 70% solve hunde hai. ਮੈਂ ਕਿਸਾਨ ਦੀ ਪ੍ਰੋਡਕਟਿਵਿਟੀ ਦੀ ਗੱਲ ਕੀਤੀ ਹੈ ਕੱਲ ਉੱਥੇ ਵੀ ਕੁਝ ਗੱਲਾਂ ਕੀਤੀਆਂ ਨੇ ਪਰ ਮੈਂ ਉਹਨੂੰ ਇਹਦੇ ਨਾਲ ਮਿਕਸ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਬਹੁਤ ਹੀ ਵੱਡੀ ਚੀਜ਼ ਹੈ ਇਹ ਐਡੀ ਵੱਡੀ ਚੀਜ਼ ਹੈ ਮੇਰੇ ਲਈ ਵਿਦ ਰਾਸ਼ਨੈਲ ਵਿਦ ਰੀਜ਼ਨ ਵਿਦ ਅ ਲੋਟ ਆਫ ਰਿਸਰਚ ਇਹ ਮਤਲਬ ਜਿਹੜੀ ਅਰਬਨ ਇੰਪਲੋਇਮੈਂਟ ਗਰੰਟੀ ਮਿਸ਼ਨ ਹੈ ਦੀ ਵਨ ਆਫ ਦਾ ਬਿਗੇਸਟ ਪੁਆਇੰਟਸ ਇਨ ਦਾ ਪੰਜਾਬ ਬੋਡੀ ਜਿੱਥੇ ਗਰੀਬੀ ਦੁੱਗਣੀ ਹੈ ਉੱਥੇ ਕੋਈ ਗਰੰਟੀ ਨਹੀਂ ਤੇ ਜਿੱਥੇ ਗਰੀਬੀ ਅੱਧੀ ਹੈ ਉੱਥੇ ਗਰੰਟੀ ਵੀ ਹੈ ਲੇਕਿਨ ਉਹ ਵੀ ਪੂਰੀ ਤਰ੍ਹਾਂ ਇੰਪਲੀਮੈਂਟ ਨਹੀਂ ਹੁੰਦੀ ਔਰ ਪੂਰੀ ਤਰ੍ਹਾਂ ਡਿਮਾਂਡ ਜਿਹੜੀ ਹੈਗੀ ਹੈ ਉਹ ਪੂਰੀ ਹੁੰਦੀ ਨਹੀਂ ਦਿਸ ਇਜ਼ ਵਾਟ ਆਈ ਹੈਡ ਟੂ ਸੇ ਟੂਡੇ ਮੈਂ ਜ਼ਿਆਦਾ ਇਹਦੇ 'ਤੇ ਇਲੈਬੋਰੇਟ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਿਉਂਕਿ ਆਪਣੇ ਆਪ 'ਚ ਬਹੁਤ ਵੱਡੀ ਚੀਜ਼ ਹੈ ਮੈਂ ਇਹਦੇ ਤੇ ਹੀ ਸਟਿਕ ਕਰਨਾ ਚਾਹੂੰਗਾ ਜੇ ਸਵਾਲ ਵੀ ਹੈ ਤੇ ਮੈਂ ਇਹਦੇ ਤੇ ਹੀ ਸਟਿਕ ਕਰਨਾ ਚਾਹੂੰਗਾ ਮੈਂ ਇਹਦੇ ਤੇ ਹੀ ਸਵਾਲ ਲਊ ਨੂੰ ਜਵਾਬ ਦੇਈ ਹਾਂ ਬਿਲਕੁਲ ਨਹੀਂ ਮੈਂ ਜਵਾਬ ਦੇਈ ਇੱਕ ਮਿੰਟ ਯਾਰ ਮੈਨੂੰ ਖਤਮ ਤਾਂ ਕਰ ਲੈਂਦੇ ਨਾ ਫਿਰ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਈ ਲੋਕਾਂ 'ਚ ਜਾ ਕੇ ਗੱਲ ਰੱਖਦਾ ਇੱਥੇ ਮੌਸਮ ਭਟਕਾਉਣ ਦਾ ਇੱਥੇ ਮੌਸਮ ਇੱਕ ਦੂਜੇ ਤੇ ਲਾਂਛਨ ਲਾਉਣ ਦਾ ਇੱਥੇ ਮੌਸਮ ਬੜਾ ਕੁਛ ਸਮਝ ਲਓ ਇਸ ਕਰਕੇ ਮੈਂ ਉਸ ਬੜੇ ਕੁਛ ਨਹੀਂ ਜਾ ਰਿਹਾ ਮੈਂ ਸਿਰਫ ਪੰਜਾਬ ਦੇ ਲੋਕਾਂ ਦੀ ਭਲੇ ਦੀ ਗੱਲ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੀ ਗੱਲ ਕਰ ਰਿਹਾ ਹੁਣ ਸਵਾਲ ਨੰਬਰ 1 ਤੁਸੀਂ ਲਾਅ ਟਿਊਟੋਰੀਅਲ 'ਚ ਇਹ ਗੱਲ ਪੁਆਇੰਟ ਆਊਟ ਕੀਤੀ ਸੀ ਕਿ ਵੀ ਜਿਹੜੇ ਪੀਡੀਐਸ ਹੋਵੇ ਦੂਜੇ ਬੈਨੀਫਿਟ ਹੈ ਬੰਦੇ ਦਾ ਹੋਰ ਇਹ ਜਨਰਲ ਲੋਕਾਂ ਤੱਕ ਨਹੀਂ ਜਾ ਰਹੇ ਇਹ ਰੌਂਗ ਰਿਚ ਲੋਕ ਵੀ ਇਹਦੇ ਬੈਨੀਫਿਟ
ਲੈ ਰਹੇ ਅੱਜ ਤੁਸੀਂ ਉਸੇ ਗੱਲ ਵਿੱਚ ਕਹੀ ਹੈ ਤੁਸੀਂ ਇਸ ਮਾਡਲ ਨੂੰ ਇੰਪਲੀਮੈਂਟ ਕਿਵੇਂ ਕਰੋਗੇ ਔਰ ਵਿੱਚ ਲੋਕਾਂ ਤੋਂ ਡਾਇਵਰਟ ਕਿੱਦਾਂ ਕਰੋਗੇ ਜਿਨ੍ਹਾਂ ਨੂੰ ਲੋੜ ਨਹੀਂ ਹੈ ਚੀਜ਼ਾਂ ਦੀ ਦੇਖੋ ਭਾਜੀ ਮੈਂ ਤੁਹਾਨੂੰ ਇੱਕ ਗੱਲ ਕਹਾਂ ਮੈਂ ਇਹ ਕਿਤੇ ਵੀ ਨਹੀਂ ਕਿਹਾ ਜੀ ਕਿ ਇਹ ਉਹਨਾਂ ਕੋਲ ਜਾ ਰਹੇ ਆ ਇਹਨਾਂ ਕੋਲ ਜਾ ਰਹੇ ਆ ਬਿਲਕੁਲ ਮੈਂ ਇੰਨੀ ਗੱਲ ਕਹੀ ਹੈ ਕਿ ਮੈਰਿਟ ਸ਼ੁੱਡ ਬੀ ਓਨਰਡ ਤੇ ਅਗਰ ਕੋਈ ਮਜ਼ਦੂਰ ਹੈ ਤੇ ਉਹਨੂੰ ਬੀਪੀਐਲ ਮਿਲਣਾ ਚਾਹੀਦਾ ਇਹਦੇ 'ਚ ਕੋਈ ਗਲਤ ਨਹੀਂ ਹੈ ਕੋਈ ਉਹ ਨਹੀਂ ਹੈ ਕਿਹਦੇ ਕੋਲ ਹੈ ਕਿਹਦੇ ਕੋਲ ਨਹੀਂ ਆਪਾਂ ਉਹਦੇ 'ਚ ਨਾ ਜਾਈਏ ਆਪਾਂ ਇਹ ਕਹੀਏ ਕਿ ਜਿਹੜਾ ਬੰਦਾ ਜੈਨੂਇਨ ਗਰੀਬ ਹੈ ਉਹਦੇ ਕੋਲ ਇਹ ਸਹੂਲੀਅਤ ਹੋਵੇ ਔਰ ਪੰਜਾਬ ਮਾਡਲ ਇਹ ਕਹਿੰਦਾ ਹੈ ਕਿ ਉਹਦੇ ਕੋਲ ਇਹ ਸਹੂਲੀਅਤ ਹੋਏਗੀ ਇੰਪਲੀਮੈਂਟਡ ਟੂ ਦੀ ਕੋਰ ਉਹ ਹੋਣੀ ਕਿਵੇਂ ਹੈ ਉਹਦਾ ਸਾਧਨ ਕੀ ਹੈ ਮੈਂ ਰਾਜਵੀ ਹੁਣ ਤੁਹਾਡਾ ਆਨਸਰ ਦੇ ਰਿਹਾ ਉਹਦਾ ਸਾਧਨ ਰਜਿਸਟ੍ਰੇਸ਼ਨ ਹੈ ਉਹ ਭਾਈ ਜਦੋਂ ਤੁਸੀਂ ਰਜਿਸਟ੍ਰੇਸ਼ਨ ਹੀ ਨਹੀਂ ਕਰੋਗੇ ਤੁਸੀਂ ਮੁਨਾਫਾ ਕਿਵੇਂ ਪਜਾਓਗੇ ਦੋਸਤ ਕਿਸੇ ਕੋਲ ਭੇਜੋਗੇ ਕਿੱਦਾਂ ਸਪੋਜ਼ ਕਰ ਪੰਜਾਬ ਸਰਕਾਰ ਨੇ ਸਬਸਿਡੀ ਦੇਣੀ ਹੈ ਕਿਸੇ ਮਜ਼ਦੂਰ ਨੂੰ ਕੋਈ ਅਨਾਊਂਸਮੈਂਟ ਹੋਈ ਹੈ 50,000 5,000 3,000 2,000 ਜੇ ਜਦ ਤੁਹਾਡੇ ਕੋਲ ਰਜਿਸਟ੍ਰੇਸ਼ਨ ਹੀ ਨਹੀਂ ਤੁਸੀਂ ਕਿੱਦਾਂ ਪਜਾਓਗੇ ਸੇਮ ਗੋਸ ਫੋਰ ਬੀਪੀਐਲ ਲਾਇਆ ਕਰ ਸਰਵੇ ਕਰ ਹੋਇਆ ਸੀ ਪਲੀਜ਼ ਸੀ ਦੀ ਰਿਕਾਰਡ ਬੁੱਕਸ ਆਫ ਦਿਸ ਨੇਸ਼ਨ ਐਂਡ ਦਿਸ ਗ੍ਰੇਟ ਸਟੇਟ ਵੈਨ ਡਿਡ ਦੀ ਲਾਸਟ ਸਰਵੇ ਆਕਰ ਕਿ ਜਦੋਂ ਤੁਹਾਨੂੰ ਇਹ ਪਤਾ ਲੱਗੇ ਵੀ ਗਰੀਬ ਕੌਣ ਹੈ ਫਿਰ ਤੁਸੀਂ ਫਲਾਨੇ ਗਰੀਬ ਨੂੰ ਆਪ ਪੈਸੇ ਦਿੱਤੇ ਉਹ ਗਰੀਬ ਗਰੀਬੀ ਰੇਖਾ ਤੋਂ ਉੱਤੇ ਆਇਆ ਤੇ ਤੁਸੀਂ ਉਹਨੂੰ ਕੱਢਤਾ ਤੇ ਨਵਾਂ ਲਿਆਂਦਾ ਇਹਦਾ ਕੋਈ ਰਿਕਾਰਡ ਹੋਵੇ ਸਮਝੋ ਨਾ ਸੋ ਦੇਰ ਇਜ਼ ਨਥਿੰਗ ਆਫ ਦੈਟ ਸੌਟ ਵੀ ਵਿਲ ਮੇਕ ਅ ਬਿਗਨਿੰਗ ਐਂਡ ਵੀ ਵਿਲ ਡੂ ਅ ਕੰਸਰਟਡ ਐਫਰਟ ਅ ਪ੍ਰੋਪਰ ਪਲੈਨ ਨੀਤੀਬੱਧ ਪੋਲਿਸੀ ਬੇਸਡ ਬਜਟਰੀ ਐਲੋਕੇਸ਼ਨ ਇਹਦੇ 'ਚ ਤੁਹਾਨੂੰ ਕੋਈ ਲੋੜ ਹੀ ਨਹੀਂ ਹੈ ਕਿਉਂਕਿ ਬਜਟਰੀ ਐਲੋਕੇਸ਼ਨ ਬਾਹਰੋਂ ਆਉਣੀ ਹੈ ਤੁਹਾਨੂੰ ਕੋਈ ਯੂ ਜਸਟ ਹੈਵ ਟੂ ਇੰਪਲੀਮੈਂਟ ਇਟ ਟੇਕ ਇਟ ਟੂ ਦ ਗਰਾਸ ਰੂਟ ਲੈਵਲ ਐਂਡ ਓਨਰ ਦੀ ਮੈਰਿਟ ਹਜ਼ੂਰੇ ਵਾਲਾ ਸੱਤਾ 'ਚ ਤਾਂ ਕੈਪਟਨ ਅਮਰਿੰਦਰ ਸਿੰਘ ਸੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸੈਂਟਰਲਾਈਜ਼ਡ ਪਾਵਰ ਜਿਹੜੀ ਹੁੰਦੀ ਹੈ ਉਹਨੂੰ ਕਟਪੁਤਲੀਆਂ ਵਾਂਗ ਕੋਈ ਹੋਰ ਹੀ ਨਚਾਉਂਦਾ ਰਹਿੰਦਾ ਤੇ ਕੋਈ ਹੋਰ ਹੀ ਵਰਤਦਾ ਰਹਿੰਦਾ ਜਿਹਨਾਂ ਲਈ ਵਰਤੀ ਜਾਣੀ ਚਾਹੀਦੀ ਹੈ ਉਹਨਾਂ ਲਈ ਤਾਂ ਵਰਤੀ ਨਹੀਂ ਜਾਂਦੀ ਆਪਣੀ ਜਾਨ ਬਚਾਉਣ ਨੂੰ ਵਰਤੀ ਜਾਂਦੀ ਕਈ ਬੰਦੇ ਕਟਪੁਤਲੀਆਂ ਕਟਪੁਤਲੀਆਂ ਬਣ ਕੇ ਆਪਣੀ ਜਾਨ ਬਚਾਉਣ ਨੂੰ ਹੀ ਵਰਤਦੇ ਨੇ ਕਿਹੜਾ ਮੁੱਦਾ ਸੋਲਵ ਕੀਤਾ ਮੈਂ ਬਾਰ ਬਾਰ ਮੁੱਦਿਆਂ ਦੀ ਰਾਜਨੀਤੀ ਕਰਦਾ ਮੈਂ ਬਾਰ ਬਾਰ ਜਦੋਂ ਲੋਕ ਭਟਕਾਉਂਦੇ ਨੇ ਭਰਮਾਉਂਦੇ ਨੇ ਮੈਂ ਬਾਰ ਬਾਰ ਘੜੀਸ ਕੇ ਮੁੱਦਿਆਂ ਤੇ ਲਿਆਉਣਾ ਮੈਂ ਮੁੱਦਿਆਂ ਦੇ ਲਈ ਲੜਦਾ ਰਿਹਾ ਮੈਂ ਮੁੱਦਿਆਂ ਦੇ ਲਈ ਅਹੁਦੇ ਛੱਡੇ ਆ ਤੇ ਮੈਂ ਮੁੱਦਿਆਂ ਦੇ ਲਈ ਉਹ ਇਹ ਗੱਲ ਕੀਤੀ ਹੈ ਕਿ ਜੇ ਮੈਂ ਭਲਾ ਨਹੀਂ ਕਰ ਸਕਦਾ ਤੇ ਫਿਰ ਅਹੁਦਾ ਕਿਸ ਕੰਮ ਦਾ ਤੇ ਤੁਸੀਂ ਜੇ ਕਿਸੇ ਨੂੰ ਜ਼ਲੀਲ ਕਰਨ ਦੇ ਲਈ ਕੰਮ ਨਾ ਕਰਨ ਦੇ ਲਈ ਉਹਨੂੰ ਲਾਉਣਾ ਹੈ ਤੇ ਉਹ ਆਪ ਛੱਡੂ ਤੂੰ ਕੌਣ ਉਹਨਾਂ ਲਾਉਣਾ ਸਾਹਿਬ ਸਮੇਂ ਸਮੇਂ ਦੇ ਜਿਹੜੇ ਹੁਕਮਰਾਨ ਨੇ ਸਮੇਂ ਸਮੇਂ ਦੀਆਂ ਸਰਕਾਰਾਂ ਹਰ ਵਾਰ ਵੋਟਾਂ ਤੋਂ ਪਹਿਲਾਂ ਜਿਹੜੇ ਗਰੀਬ ਲੋਕ ਨੇ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ ਇਹਨਾਂ ਨੂੰ ਢੇਰ ਸਾਰੀਆਂ ਸਹੂਲਤਾਂ ਦੇਣ ਦਾ ਦਾਅਵੇ ਕਰਦੀਆਂ ਤੇ ਵਾਅਦੇ ਵੀ ਕਰਦੀਆਂ ਜਿਵੇਂ ਕਿ ਹੁਣ ਤੁਸੀਂ ਕਰ ਰਿਹਾ ਪਰ ਸਹੀ ਮਿਹਨਤ ਦੇ ਵਿੱਚ ਇਹਨਾਂ ਲੋਕਾਂ ਕੋਲ ਉਹ ਜਿਹੜੀਆਂ ਸਹੂਲਤਾਂ ਦਾ ਫਾਇਦਾ ਉਹ ਮਿਲ ਨਹੀਂ ਰਿਹਾ ਜਿਵੇਂ ਕਿ ਤੁਸੀਂ ਅੱਜ ਮਜ਼ਦੂਰਾਂ ਦੀ ਗੱਲ ਕੀਤੀ ਆ ਪਰ ਥੋੜ੍ਹੀ ਦੇਰ ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਇਹ ਕਹਿ ਕੇ ਹਟਿਆ ਦੀਵਾਲੀ ਨੂੰ ਕਿ ਮੈਂ ਤਾਂ 3100 ਰੁਪਏ ਇਹਨਾਂ ਦੇ ਖਾਤੇ 'ਚ ਪਾ ਕੇ ਕਰੋੜਾਂ ਰੁਪਇਆ ਦੇ ਦਿੱਤਾ ਜੀ ਤੇ ਫਿਰ ਮੈਂ ਤੁਹਾਨੂੰ ਇਹ ਪੁੱਛ ਰਿਹਾ ਮੇਰਾ ਸਵਾਲ ਪੂਰਾ ਮੈਂ ਤਾਂ ਤੁਹਾਨੂੰ ਇਹੀ ਪੁੱਛ ਰਿਹਾ ਜਿਹੜੀ ਸਹੀ ਬੰਦਿਆਂ ਦੇ ਕੋਲ ਜਿਹੜਾ ਫੰਡ ਜਾਣਾ ਹੈ ਜਾਂ ਉਹ ਜਿਹੜੀ ਸੁਵਿਧਾ ਜਾਣੀ ਆ ਉਹ ਕਿਉਂ ਨਹੀਂ ਜਾ ਰਹੀ ਹੋਰ ਲੋਕਾਂ ਕੋਲ ਜਾਈ ਜਾ ਰਹੀ ਆ ਇਹਦਾ ਜ਼ਿੰਮੇਵਾਰ ਕੌਣ ਨੇ ਫਿਰ ਮਹਾਰਾਜ ਮੈਂ ਤੁਹਾਨੂੰ ਹੁਣੇ ਕਿਹਾ ਕਿ ਜੇ 1% ਬੰਦਾ ਰਜਿਸਟਰਡ ਤੇ ਪਹੁੰਚੂ ਮੈਂ ਕਹਿ ਦੇਣਾ ਜੀ ਮੈਂ 50,000 ਭੇਜੂ ਮੈਂ ਤਾਂ ਨਹੀਂ ਕਹਿ ਰਿਹਾ ਮੈਂ ਕਹਿ ਦੇਣਾ ਜੀ ਮੈਂ 2 ਕਰੋੜ ਭੇਜੂ ਮੈਂ ਤਾਂ ਨਹੀਂ ਕਹਿ ਰਿਹਾ ਮੈਂ ਇਹ ਵੀ ਦੱਸ ਰਿਹਾ ਵੀ ਮੈਂ 5 ਨਹੀਂ ਲੈਣੀ ਸੁਣੋ ਤਾਂ ਸਹੀ ਨਾ ਮੈਂ ਕੀ ਕਹਿ ਰਿਹਾ ਜੇ ਨਹੀਂ ਸੁਣਨਾ ਚਾਹਿਆ ਤੁਹਾਡੀ ਗੱਲ ਮੈਂ ਤਾਂ ਕਹਿ ਰਿਹਾ ਮੈਂ 5 ਨਹੀਂ ਲੈਣੀ ਪਰ ਮੈਂ ਦਊਂ ਕਿਉਂ ਕਹਿ ਰਿਹਾ ਕਿਉਂਕਿ ਉਹਦਾ ਇੱਕ ਪ੍ਰੋਸੈਸ ਹੈ ਕਿਉਂਕਿ ਉਹਦਾ ਇੱਕ ਸਿੰਪਲ ਜੀ ਉਹ ਹੈ ਕਿ ਤੁਸੀਂ ਰਜਿਸਟਰ ਕਰੋ ਤੁਸੀਂ ਵੋਟਾਂ ਬਣਾ ਲੈਂਦੇ ਹੋ ਨਾ ਸਾਰੀਆਂ ਕਿਵੇਂ ਬਣ ਜਾਂਦੀ ਭਾਈ ਤੁਸੀਂ ਜਾਂਦੇ ਹੋ ਵੀ ਪਰਚੀ ਕਢਾਉਂਦੇ ਹੋ ਕਿ ਉਹਦਾ ਨਾਂ ਲਿਖਦੇ ਹੋ ਕਿੱਡਾ ਵੱਡਾ ਪ੍ਰੋਸੈਸ ਹੈ ਫਿਰ ਤੁਸੀਂ ਉਹਨੂੰ ਨੋਟ ਕਰਾਉਂਦੇ ਹੋ ਇਹਨਾਂ ਲਈ ਕਿਉਂ ਨਹੀਂ ਕਿਉਂ ਨਹੀਂ ਮੈਂ ਤਾਂ ਫੜ ਕੇ ਪੋਤੜੇ ਖੋਲੇ ਮੈਂ ਤਾਂ ਟਿਕਾ ਕੇ ਅੱਜ ਨਹੀਂ ਖੋਲੇ ਪਹਿਲੀ ਕੈਬਨਿਟ ਤੋਂ ਖੋਲੇ ਆ ਇਹ ਨਾ ਕਹੋ ਵੀ ਮੈਂ ਨਹੀਂ ਕਿਹਾ ਮੈਂ ਉਦੋਂ ਦਾ ਕਹੀ ਜਾਂਦਾ ਮੈਂ ਉਦੋਂ ਦਾ ਲੜਾਈ ਲੜਦਾ ਤੇ ਮੈਂ ਇਸੇ ਲੜਾਈ ਕਰਕੇ ਛੱਡਿਆ ਆਪਣੇ ਲਈ ਕੀ ਮੰਗਿਆ ਕੁਛ ਨਹੀਂ ਇਹ ਨਹੀਂ ਆ ਵੀ ਕਿਸੇ ਨਾਲ ਲੜਿਆ ਮੈਂ ਸਭ ਨਾਲ ਲੜਿਆ ਚਾਹੇ ਕੋਈ ਸੱਤਾ 'ਚ ਸੀ ਕੋਈ ਸੱਤਾ ਤੋਂ ਬਾਹਰ ਹੈ ਮੈਂ ਸਭ ਨੂੰ ਸਵਾਲ ਕੀਤੇ ਆ ਔਰ ਬੇਖੌਫ ਹੋ ਕੇ ਕੀਤੇ ਕਿਉਂਕਿ ਮੇਰੇ ਕੋਲ ਖੂਨ ਨੂੰ ਕੋਈ ਖਤਰਾ ਹੈ ਹੀ ਨਹੀਂ
खतरा ही कोई नहीं मेरे को खून का। लेकिन अगर असी किसी एजेंडे के उत्ते आने तो एक बंदा वह एजेंडा पूरा नहीं करता और दरकिनार करता वह ऐतकी होना नहीं। जे तो यदि कोई गरंटी होएगी यदा कोई मैकेनिज्म होएगा यदा कोई मॉडल होएगा और 5000 रुपए का नहीं होएगा 10 चीजा हो फिर तो है गल ये उसे दे अमेंड ने द हैंड्स दैट गिव यू द वुंड्स मस्ट गिव यू द क्योर दिस इज द क्योर। आज का मुद्दा नहीं सर मैं तो की कह रहा कि हरीश जी ने भी पंजाब मॉडल की गल की है ना। यह कोई नवजोत सिंह सिद्धू गला नहीं लेगा यह राहुल जी तो जो अपरूव होएगा ता ही होएगा यह मैनीफेस्टो कमेटी तो जो अपरूव होएगा ता ही होएगा यह जो कांग्रेस अपरूव करेगी ता ही होएगी। मैं कांग्रेस का प्रधान हाँ पार्टी हाँ सर जो वो नहीं अपरूव करेंगे तो एक कोर्स ऑफ एक्शन होएगा सर। मैं देखो जी ये तो थोड़े थ्रू दसना भाई एक सिंपल सा मैंने आंसर दिया था पहले आपने सुना नहीं कि एनीबडी हु इज अ लेबरर हैज टू बी इन द 67% दैट इज योर आंसर। जो बंदा दिहाड़ी कर रहा है वो पीडीएस का हिस्सा होना ही चाहिए। मैं बोल चुका हूं। नेक्स्ट क्वेश्चन सिद्धू साहब पंजाब में नए डीजीपी मिले हैं जिन्ना होवे उन्ना चंगा जिन्होंने आवाज बुलंद की है ओदी गल कर। मैं ते पहले दिन दा यही गल करदा मित्रा कैबिनेट दे विच भी बंद कमरियां दे विच भी बाहर भी लड़दा भी रहा छड़दा भी रहा अड़दा भी रहा ते खड़दा भी। अगला सवाल सिद्धू साहब तुहानू की लगदा कि मौजूदा सरकार जिहड़ी है जिहड़ा तुसी पंजाब मॉडल दी गल कर रहे हो वो पॉइंट्स नु इंप्लीमेंट नहीं कर सकती है जे तुसी गल कर रहे हो इनिशिएट नहीं कर सकती। मैं ते नहीं कहया है जनाब योर क्वेश्चन आई हैव ऑलरेडी गिवन दीज थिंग्स इन अ डॉक्यूमेंट फॉर्म बट आई विल रिलीज देम when the time comes. It is not for you to decide when I release it. What I am doing is glimpses of the Punjab model. This is not the complete Punjab model. This is the glimpse. Kal main tuhanu kiya siga ke bhai assi MSP deyange daalan te agge kise ne kita hai agge kise ne sochya hai jadon tusi bahron import kar rahe ho te paise kharch rahe ho na te jadon tusi bahron import kar rahe ho te odon paise kharch rahe ho te oh paise side te rakh lo ਤੇ ਇੱਕ ਜ਼ੋਨ ਤੇ ਦਾਲਾਂ ਉਗਾ ਲਓ
ਤੁਹਾਡਾ ਪਾਣੀ ਵੀ ਬਚਿਆ, ਤੁਹਾਡਾ ਸਾਰਾ ਕੁਝ ਬਚਿਆ ਤੇ ਤੁਸੀਂ ਪੈਸੇ ਦੇਤੇ ਤੇ ਪ੍ਰੋਕਿਓਰਮੈਂਟ ਦੇ ਲਈ 500 ਤੇ ਜਿਸ ਤਰ੍ਹਾਂ ਹਰਿਆਣਾ ਕਰਦਾ ਹੈ, ਕੋਈ ਇਹ ਤਾਂ ਨਹੀਂ ਹੈ ਵੀ ਰਾਕਟ ਸਾਇੰਸ ਨਹੀਂ ਹੁੰਦੀ, ਜਿਸ ਤਰ੍ਹਾਂ ਉਹ ਉਹਦੀ ਪ੍ਰੋਸੈਸਿੰਗ ਕਰਦਾ ਹੈ। ਪ੍ਰੋਸੈਸਿੰਗ ਬਿਰਲੇ ਟਾਟੇ ਕਿਉਂ ਕਰਦੇ ਆ? ਇਹ ਜਿਹੜੇ ਮਿਨਿਸਟਰ ਸਾਡੇ ਬਣੇ ਆ ਇਹ ਬਿਰਲੇ ਟਾਟਿਆਂ ਦੇ ਹੀ ਉਦਘਾਟਨ ਕਿਉਂ ਕਰਦੇ ਆ? ਇਹ ਸਰਕਾਰ ਦੀ ਪ੍ਰੋਸੈਸਿੰਗ ਕਿਉਂ ਨਹੀਂ? ਮੈਂ ਕੀ ਕਿਹਾ ਕਿ ਵੇਅਰ ਹਾਊਸਿੰਗ ਕਾਰਪੋਰੇਸ਼ਨ ਪੰਜਾਬ ਸਰਕਾਰ ਦੀ ਹੈ। ਇਸ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਆਪਣਾ ਅਨਾਜ ਸਟੋਰ ਕਰ ਸਕਦਾ ਕਿਸਾਨ, ਔਰ ਉਹ ਸਟੋਰ ਕਰਕੇ ਉਸੇ ਵੇਲੇ 80% ਉਹਦੀ ਕੀਮਤ ਐਸ ਲੋਨ ਲੈ ਸਕਦਾ, ਤੇ ਜੇ ਬਾਅਦ ਦੇ ਵਿੱਚ 6 ਮਹੀਨਿਆਂ ਦੇ ਬਾਅਦ ਉਹ ਵੇਚਣਾ ਚਾਹੇ ਤੇ ਉਹਨੂੰ ਵੇਚ ਕੇ ਉਸੇ ਵਕਤ ਉਹ ਆਪਦਾ ਲੋਨ ਚੁਕਾ ਸਕਦਾ। ਦੈਟ ਇਜ਼ ਇੰਟਰਸਟ ਫ੍ਰੀ। ਨੰਬਰ 1, ਵਾਈ ਡੂ ਆਈ ਸੇ ਦੈਟ? ਵਾਈ ਡੂ ਆਈ ਸੇ ਦੈਟ? ਬਿਕੋਜ਼ ਮੋਸਟ ਫਾਰਮਰਸ ਹੈਵ ਪੈਰਿਸ਼ੇਬਲ ਕਮੋਡਿਟੀਜ਼। ਉਹਨਾਂ ਨੂੰ ਬਾਰਿਸ਼ ਵੀ ਖਾ ਜਾਂਦੀ ਹੈ, ਉਹਨਾਂ ਨੂੰ ਹਵਾ ਵੀ ਖਾ ਜਾਂਦੀ ਹੈ। ਟਮਾਟਰ ਹੈ 3 ਰੁਪਏ ਦਾ ਮਿੱਤਰਾ, ਤੇ ਜੇ ਕਿਸਾਨ ਨੇ ਉਹ ਅਡਾਨੀ ਦੇ ਸਟੋਰੇਜ ਤੋਂ ਖਰੀਦਣਾ ਹੋਵੇ 4 ਮਹੀਨਿਆਂ ਬਾਅਦ ਤੇ 60 ਦਾ, ਉਹ ਜਦੋਂ ਰੇਹੜੀ ਲੈ ਕੇ ਜਾਂਦਾ ਆਪਦੀ ਪੂਰੀ ਟਰਾਲੀ ਲੈ ਕੇ ਜਾਂਦਾ ਹੈ ਤੇ ਉਹ ਕਹਿੰਦਾ ਯਾਰ 5 ਲੈ ਲਓ, 5 ਰੁਪਏ ਕਿਲੋ। ਹਾਂਜੀ, ਤੇ 5 ਰੁਪਏ ਕਿਲੋ ਤਾਂ ਕੋਈ ਲੈਂਦਾ ਨਹੀਂ, ਅਗਲੇ ਨੂੰ ਦਿਖਦਾ ਵੀ ਗਲਜੂ, ਅਗਲਾ ਕਹਿੰਦਾ 3 ਉਹ ਦੇ ਜਾਂਦਾ, ਸ਼ਾਮ ਨੂੰ 25 ਦਾ ਵੇਚਦਾ। ਇਹਨੇ ਸੋਚਿਆ 1.5 ਸਾਲ ਹੋ ਗਏ ਚੀਕਾਂ ਮਾਰਦੇ ਨਵਜੋਤ ਸਿੰਘ ਸਿੱਧੂ ਨੂੰ, ਸੋਚਿਆ ਕਿਸੇ ਨੇ ਕਿਹਾ, ਤੇ ਉਦੋਂ ਬਾਅਦ ਜੇ ਉਹ ਸਟੋਰੇਜ 'ਚ ਚਲਾ ਜਾਂਦਾ ਭਾਵੇਂ ਸੇਵ ਹੋਵੇ, ਤੇ 6 ਮਹੀਨੇ ਬਾਅਦ ਕਿਸਾਨ ਨੇ ਘਰੇ ਸਬਜ਼ੀ ਬਣਾਉਣੀ ਹੈ ਤੇ ਉਹ 60 ਦਾ ਲੈਂਦਾ। ਤੇ ਦੁਨੀਆਂ ਦੇ ਵਿੱਚ ਕੋਈ ਐਸਾ ਬੰਦਾ ਹੈ ਜਿਹੜਾ ਆਪਦੀ ਚੀਜ਼ ਦੀ ਕੀਮਤ ਦੂਜੇ ਤੋਂ ਤੈਅ ਕਰਾਵੇ? ਤੇ ਸਰਕਾਰ ਕਿਉਂ ਨਹੀਂ ਬਣਾਉਂਦੀ ਕੋਲਡ ਸਟੋਰੇਜ? ਕਿਉਂ ਨਹੀਂ ਦਿੰਦੀ ਸਟੋਰੇਜ ਕਿਸਾਨ ਨੂੰ? ਤੇ ਉਹ ਦੇ ਦੇ 80% ਉਹਨੂੰ ਉਦੋਂ ਦੇ ਦੇ, ਕਿਸੇ ਨੇ ਅੱਜ ਤੱਕ ਬੋਲਿਆ 70 ਸਾਲਾਂ 'ਚ ਇਹ? ਹਾਂਜੀ, ਅਗਲਾ ਸਵਾਲ। ਹਾਂਜੀ ਬੋਲੋ। ਮੈਂ ਕਹਿ ਰਿਹਾ ਯਾਰ ਹਮਾਰੀ ਸਕੀਮ ਉਹ ਨਹੀਂ ਹੈ, ਹਮਾਰੀ ਤਾਂ ਅਰਬਨ ਗਰੰਟੀ ਹੈ ਗੁਰੂ, ਕਿਸੇ ਨੇ ਦੀ ਹੈ ਅੱਜ ਤੱਕ? ਕੀ ਕਰੀ ਯਾਰ, ਇਟਸ ਅ ਡਿਫਰੈਂਟ ਥਿੰਗ ਆਲ ਟੁਗੇਦਰ, ਇਟ ਇਜ਼ ਅ ਗਵਰਨਮੈਂਟ, ਇਟ ਇਜ਼ ਅ ਸਟੇਟ ਗਵਰਨਮੈਂਟ ਥਿੰਗ, ਵਾਈ ਵੁੱਡ ਵੀ? ਇਹਦੇ ਚ ਪੰਜਾਬ ਸਰਕਾਰ ਦਾ ਉਹਨਾਂ ਨਾਲ ਕੀ ਤਾਲੁਕ ਹੈ ਭਾਈ? ਉਹਨਾਂ ਨੇ ਦਿੱਤੀ ਅਰਬਨ ਗਰੰਟੀ? ਵੇਖੋ ਮੇਰੀ ਗੱਲ ਸੁਣ, ਅਗਲਾ ਕਹਿ ਰਿਹਾ ਜੀ ਹਮਸੇ, ਹੁਣ ਮੈਂ ਉੱਥੇ ਉਸ ਗੱਲ ਦੇ ਵਿੱਚ ਪੈ ਜਾ ਕਿਉਂਕਿ ਹਰੇਕ ਹੀ ਉਹ ਕਹਿ ਰਿਹਾ, ਫਿਰ ਮੈਂ ਅੱਜ ਸਵੇਰੇ ਦਾ ਅਫਸਰਾਂ ਦੇ ਉੱਥੇ ਜਾਣ ਲੱਗ ਜਾਂਦਾ। ਮੈਂ ਤੇ ਅਫਸਰਾਂ ਦੀ ਲਿਸਟ ਬਣਾ ਕੇ ਦਿੱਤੀ ਸੀ, ਕੀ ਕੀਤਾ? ਮੈਂ ਤੇ ਫਲਾਣੇ ਟੰਗੇ ਸੀ, ਮੈਂ ਤੇ 8-8 ਸਸਪੈਂਡ ਕੀਤੇ, ਕੀ ਹੋਇਆ? ਮੈਂ ਤੇ IAS ਅਫਸਰਾਂ ਦੀ ਵੀ ਲਿਸਟ ਦਿੱਤੀ ਸੀ, ਕੀ ਕੀਤਾ? ਫਿਰ ਮਹਾਰਾਜ ਤੁਸੀਂ ਮੇਰੀ ਗੱਲ ਸੁਣ, ਤੁਸੀਂ ਗਵਾਹ ਹੋ, ਤੁਸੀਂ ਸਾਕਸ਼ੀ ਹੋ, ਤੁਹਾਨੂੰ ਪਤਾ ਹੈ ਕਿ ਮੈਂ ਪਹਿਲਾ ਬੰਦਾ ਸੀ ਜਿਹਨੇ ਆਪਦੇ ਉਸ ਦੇ ਵਿੱਚ ਹੀ ਠੋਕ ਕੇ ਦਿੱਤਾ। ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਰਾਕਟ ਸਾਇੰਸ ਲੱਗਦੀ ਹੈ ਮੈਡਮ? ਤੁਸੀਂ ਪਿਛਲੇ 5 ਸਾਲ ਦੇ ਸਰਕਾਰ ਨੂੰ ਦੇਖਦੇ ਨਹੀਂ ਰਹੇ, ਸਿੱਧੂ ਨੂੰ ਦੇਖਦੇ ਨਹੀਂ ਰਹੇ, ਤੇ ਤੁਸੀਂ ਸਿੱਧੂ ਦੀਆਂ ਗੱਲਾਂ ਸੁਣਦੇ ਨਹੀਂ ਰਹੇ, ਤੁਸੀਂ ਸੈਂਡ ਮਾਈਨਿੰਗ ਦੇਖਦੇ ਨਹੀਂ ਰਹੇ, ਤੁਸੀਂ ਸ਼ਰਾਬ ਦੇ ਉੱਤੇ ਨੀਤੀ ਮੇਰੀ ਦੇਖਦੇ ਨਹੀਂ ਰਹੇ, ਕੀ ਨਹੀਂ ਦੇਖਿਆ ਮੈਡਮ? ਅਗਲਾ ਸਵਾਲ। ਹਾਂਜੀ, ਮੁੱਦੇ ਦੀ ਗੱਲ ਨੀ ਜਨਾਬ, ਅਗਲਾ ਅਗਲਾ ਮੈਂ ਕਲੇਮ ਨਹੀਂ ਕਰ ਰਹਾ ਹੂੰ, ਮੈਂ ਕਹਿ ਰਹਾ ਹੂੰ ਭਾਈ ਜੀ ਇਹ ਹੋਣਾ ਚਾਹੀਏ, ਇਸਕੋ ਇੰਪਲੀਮੈਂਟ ਕਰਨੇ ਕੀ ਤਾਕਤ ਸਰਕਾਰ ਦੇਗੀ? ਐਸ ਪਾਰਟੀ ਪ੍ਰੈਜ਼ੀਡੈਂਟ ਮੈਂ ਕਹਿ ਰਹਾ ਹੂੰ, ਪੰਜਾਬ ਮਾਡਲ ਕੀ ਬਾਤ ਚੱਲ ਰਹੀ ਹੈ, ਪੰਜਾਬ ਮਾਡਲ ਕੀ ਗਲਿੰਪਸਿਸ ਦੇ ਰਹਾ ਹੂੰ। ਆਗੇ ਮੈਂ ਪਹਿਲੇ ਹੀ ਕਹਿ ਚੁੱਕਾ ਹੂੰ ਕਿ ਲੋਕ ਤੈਅ ਕਰੇਂਗੇ। ਫਿਰ ਯਾਰ ਜਬ ਲੋਕ ਤੈਅ ਕਰੇਂਗੇ, ਬੇਗਾਨੀ ਸ਼ਾਦੀ ਮੈਂ ਅਬਦੁੱਲਾ ਦੀਵਾਨਾ ਕਿਉਂ?